हाँ जी, मेरा तुहाडा स्वागत है। फिर बलीविया तो, बलीविया की राजधानी लापास तो। लापास एक वर्ल्ड की हाईएस्ट कैपीटल मनी जाती है। हाईएस्ट कैपीटल का मतलब बहुत ऊंचाई से, इन्नी ऊंचाई से किसी दुनिया भर की कोई कैपीटल नहीं जिनी लापास है। और लापास को देख के नज़ारा आ जाता भी किस तरीके ना लापास बसिया हुआ पहाड़ियों के उपर सारे के उत्तर। सब तो वो चलो बाकी तो शहर का शहर लापास आ, बाकी का जो कुछ हों बाकी होंगे। लापास के सब तो बड़ी जड़ी चीज़ आ बलीविया की और दुनिया भर च मशहूर आ, वो इन्हां दी केबल कार। जहे जी तुसी दुनिया भर च कितें सबवे देखी, कुछ होर देखिया, कोई होर देखिया, इन्हां दीआं केबल कारां ऐ चलदियां। तो अज तुसी सारा इंजॉय करोगे केबल कार का सारा कुछ, भी केबल कारां किवें तुरियां फिरदियां ने, केबल कारां किवें ने, किवें किवें ने, केबल कारां दे स्टेशन किन्ने ने, केबल कारां च किवें तुसी जाने हो। मैनूं लगे 2-3 घंटे, थोनों 2 घंटे की टिकट मिल जाती है, 3 घंटे की अनलिमिटेड तुम्हें, पर ऐ नहीं है भी जिधर जाई जाओ उधरों आई जाओ, थोनों वो रूट बना देने पूरा भी इधर की जाओ इधर की जाओ घूम के आओ। सो मैं केबल कार के उपर देख के सारा लापास केबल कार चो देखा। वो दुनिया भर की सब तो मशहूर, सब तो बड़ी, सब तो कंपलीकेटड, सब तो सोफिस्टिकेटड केबल कार कंपनी है यार। हाँ वो एक दो होर मुल्क ने बनाई है, यूरोपियन ने बनाई हुई है, पर बनाई तो उन्होंने ना, ठीक है। पहले उनकी बड़ी मुखालफत हुई जी, की फायदा उन्होंने देख के दुनिया भर से केबल कारा चलन लगी हैं इस तरह जिम्मे चलती हैं। मैं फिर दसा भी इन्ने रेड लाइन, ब्लू लाइन, सिल्वर लाइन, फलानी लाइन, धिमकी लाइन, ए लाइना चलदिया ने केबल का दे मगर दे मगर, तो तुम सारा कुछ लापास का नज़ारा केबल कार चो देखते हो। सो मैं उत्थे गया, मैंने उत्थे पंजाबी भी मिले। मैं उत्थे एक रेस्टोरेंट पर चला गया, एक बंदा अपना इधर का बठिंडे वाल का मुकसर का भाई रूपे का, तो दूजा लुधियाने का, है तीजा हैगा सी मुंडा मुसलमान सी पाकिस्तान का। वो भरावा उन्होंने सेवा करी चंगी मेरी, बड़ा वधिया खाना खिलाया, ठीक है, बड़िया वधिया गल्लां मारियां। मैं फिर दसा भी दुनिया भर च थोनू पंजाबी मिल जाते हैं यार, बड़े वधिया इन्हां दे रेस्टोरेंट खोले हुए हैं। तो दूजे दिन सवेरे जाके मैं परौंठे छक के आया, उन्होंने चाह चू पी के आया, फिर चलिया, फिर अपना दूजे टूर से निकलिया। सो भाई बहुत बलीविया भी है, हजे मैं बलीविया का वो पासा नहीं थोड़ा दिखाऊँगा जिते गुरद्वारा ज होर आ, संटा क्रूज आ। मैं थोड़ा बलीविया के लापास की गल करदा, रिसर्च करके देखो, लापास देखो, लापास का केबल कार सिस्टम देखो, लापास दियाँ होर गल्लां बातें देखो भी लापास कितना वधिया देखने लगता। हाँ उत्थे साह थोड़ा जिहा चढ़दा स्पैशली सवेर वेले, क्योंकि उत्थे हवा की जिहड़ी हैगी डेंसिटी घट जाती है, क्योंकि ऊंचाई ते बहुत ज़्यादा, फिर दसां सब तो ज़्यादा ऊंचाई ते है। चलो वह भी इलाज हैगा, वह इलाज की है, ये सारे बंदे इत्थे कोकोआ लीव्स हैगे जिहड़े कोकोआ जिन्हां तों कोकीन बनती है, वो तो जी दूजी इंडिया वगैरह च कोकेन बनती है, वो तो हाई जाली है, पता नहीं कितों बनाते हैं, कहदे नाल बनाते हैं कैमिकल पा के। ये असरी है कोकोआ लीव्स होंगे ने, कोकोआ लीव्स इतने लीगल है बलीविया च भी, अर्जेंटाइना च भी, गां इतने पीरू च भी, एक क्यों, क्योंकि ऊंचाई ते हैं, तो तुम वो चाह बना के पीरो तो थोड़ा फिर सह चढ़ हट जाता, तो थोड़ा फिर ऑक्सीजन की कमी पेशी नहीं आती। ये लोग चबते रहते हैं उन्होंने, चलो आप चबते तो नहीं, आपको चबण वाले ऐ लगता भी ये तो तंबाकू चबदा, वो होंगे यह जी होंगे जो जी चाह होंगी है, यह जी चाह पत्ती है, वो चाह भी मिलती है थोनों। उन्होंने कोकोआ मेटा मेटा टी टी कह देंगे मेटा दीप, वो भी वो चाह पी लो, ठीक है। कोई ए नशा नहीं है उस, कोई बंदा सोचे भी वो कोई नशा, नशा नहीं होंगे वो, सिर्फ यह है भी थोड़ा वो एनर्जी जी दी है, सह नू जी ऑक्सीजन की घाट पूरी करती है, ठीक है जी। सो इतने थां थां पे ने, मैं थोड़ा दिखाऊँगा भी, थोड़ा टेपा भी भेजूंगा, भेजूंगा देखूंगा, फोटो भेजूंगा जो भेज सकता भी किमें थां थां किमें पे ने, ठीक है। तो मैं भी लैके रखे एक लिफाफा जहा, ठीक है जी, कोकोआ लीफ था। सो तुसी कोकोआ लीफ नू उदी चाह बना के पी सकते हो, उन्होंने चब सकते हो, जो थोड़ा ऐ लगता थोड़ी ऑक्सीजन की जी कमी है पूरी कर देंगे। सो अज तुसी इंजॉय करो लापास, लापास का केबल कार सिस्टम, तो लापास दियाँ होर गल्लां। धन्यवाद जी। हाँ जी, सत श्री अकाल जी, तुहाडा स्वागत है नवें मुल्क, नवें मुल्क मुल्क तो उही है बलीविया, तो नवें शहर तो लापास। मैं बलीविया की जी ये हैगी ना मूवी है, ये दो तरीके ना दो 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 मूवियां च बनाऊंगा। एक च मैं दसूँगा नॉर्मल बलीविया, तो बलीविया के रेंदे सिख, तो उन्होंने गुरद्वारा, तो होर बलीविया दियां जिहड़ियां शहर दियां हैगियां, बलीविया दे विच जिहड़े शहर है, जिवें मैं इस टाइम तो लापास चा। लापास देखो मेरी विंडो तो किन्ना वधिया नज़ारे वाला। सो ये मेरी विंडो का सीन है लापास का, ओ सारा लापास, लापास इधर तक, ओ तक उपर तक लापास। लापास एक दुनिया का सब तो पहला तो मैं दसा भी लापास दुनिया का सब तो उच्ची कैपीटल लापास, तो दूजा लापास दे विच हैगा इन्हां दा केबल सिस्टम, वो जड़ियाँ उपरों बगियां नहीं चलदियाँ। सब तो ज़्यादा इन इस शहर दियाँ बलीविया के लापास ने,
ਜਿਵੇਂ ਸਾਬੇ ਵਗੈਰਾ ਸਿਸਟਮ ਚੱਲਦਾ ਨਾ, ਇਹਨਾਂ ਦਾ ਇਹ ਸਾਬੇ ਸਿਸਟਮ ਆ, ਕੇਬਲ ਕਾਰ ਸਿਸਟਮ, ਦੁਨੀਆ ਦਾ ਸਭ ਤੋਂ ਵੱਡਾ ਕੇਬਲ ਕਾਰ ਸਿਸਟਮ ਆ। ਠੀਕ ਹੈ ਜੀ, ਬਾਕੀ ਮੈਂ ਹੋਰ ਲਾਪਾਸ ਦੀਆਂ ਚੀਜ਼ਾਂ ਤੁਹਾਨੂੰ ਦਿਖਾਊਂਗਾ। ਲਾਪਾਸ ਤੋਂ ਪਹਿਲਾਂ ਮੈਂ ਗਿਆ, ਇੱਕ ਗਿਆ ਸੀ ਸਰਦਾਰ ਦਾ ਯੂਨੀ, ਉਹਨੂੰ ਕਹਿੰਦੇ ਨੇ ਦੁਨੀਆ ਦਾ ਸਭ ਤੋਂ ਵੱਡੇ ਲੂਣ ਦੇ ਸਾਲਟ ਫਲੈਟ ਜਿਹੜੇ। ਉਸ ਤੋਂ ਪਹਿਲਾਂ ਮੈਂ ਲੰਘਿਆ ਪਟੋਸੀ, ਇੱਕ ਸੁਕਰੇ, ਉਹ ਜਿਹੜੀਆਂ ਜਗ੍ਹਾ ਸੀ ਉਹ ਮਾਈਨਿੰਗ ਦੀਆਂ ਨੇ। ਅੱਜ ਵੀ ਇੱਥੇ ਉੱਥੇ ਦੁਨੀਆ ਦਾ ਸਭ ਤੋਂ ਵੱਧ ਚਾਂਦੀ ਇੱਥੇ ਐਕਸਪੋਰਟ ਹੋਈ ਹੈ, ਇੱਥੋਂ ਨਿਕਲੀ ਹੈ, ਅਜੇ ਵੀ ਨਿਕਲਦੀ ਹੈ ਪਰ ਹੁਣ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਹੈ ਤਾਂ ਕਰਕੇ ਹੁਣ ਘੱਟ ਨਿਕਲਦੀ ਹੈ। ਅਤੇ ਉਸ ਤੋਂ ਪਹਿਲਾਂ ਮੈਂ ਗਿਆ ਸੰਤਾ ਕਰੂਜ਼, ਇਹਦੀ ਇਹਦੀ ਇੱਕ ਸ਼ਹਿਰ ਹੈ ਇਹਦਾ। ਸੰਤਾ ਕਰੂਜ਼ ਦੇ ਵਿੱਚ 10 ਸਿੱਖ ਰਹਿੰਦੇ ਨੇ, 10 ਸਿੱਖਾਂ ਨੇ ਇੱਕ ਗੁਰਦੁਆਰਾ ਬਣਾਇਆ ਹੋਇਆ। ਕਈ ਪਹਿਲਾਂ ਵੀਡੀਓ ਤੁਸੀਂ ਦੇਖਿਆ ਹੋਣਾ, ਮੈਂ ਉਸ ਗੁਰਦੁਆਰੇ ਦੀ, ਉਹਨਾਂ ਨੇ ਇੱਕ ਹੁਣ ਨਵਾਂ ਗੁਰਦੁਆਰਾ ਬਣਾਇਆ। 10 ਦੇਖੋ, ਉਹਨਾਂ ਦਾ ਹੌਸਲਾ ਦੇਖੋ, 10 ਬੰਦਿਆਂ ਨੇ ਇੱਕ ਨਵਾਂ ਗੁਰਦੁਆਰਾ ਹੋਰ ਬਣਾ ਲਿਆ। ਉਹ ਜਿਹੜਾ ਨਵਾਂ ਗੁਰਦੁਆਰਾ ਬਣਾਇਆ ਮੈਂ ਉਹਦੀ ਵੀ ਮੂਵੀ ਬਣਾ ਕੇ ਆਇਆ, ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਨਾਲ ਦੱਸ ਦੂੰਗਾ। ਉਹਦੇ ਨਾਲ ਮੈਂ ਡਿਟੇਲ ਨਾਲ ਦੱਸੂੰਗਾ ਕਿਵੇਂ ਬੰਦੇ ਨੇ, ਮੁੰਡਾ ਉੱਥੇ ਅਵਤਾਰ ਆ ਅਤੇ ਇੱਕ ਰੂਪ ਲਾਲ ਹੋਣੀ ਹੈ, ਕਿਵੇਂ ਸੇਵਾ ਕਰਦੇ ਨੇ ਬਿਨਾਂ ਕਿਸੇ ਪੈਸੇ ਧੇਲੇ ਦੇ। 10 ਸਾਲ ਹੋ ਗਏ ਬੰਦੇ ਨੂੰ ਉੱਥੇ ਸੇਵਾ ਕਰਦੇ ਨੂੰ। ਦੁਨੀਆ ਕਹਿੰਦੀ ਸੇਵਾ ਕਰਦੇ ਗੁਰਦੁਆਰਿਆਂ ਦੀ, ਸੇਵਾ ਕਰਦੇ ਉਹੋ ਜਿਹੇ ਬੰਦੇ ਨੇ ਸੇਵਾ ਕਰਦੇ ਜਿਹਨਾਂ ਨੂੰ, ਜਿਹਨਾਂ ਦੀ ਉਹ ਅਤੇ ਉਹਦੀ ਵਾਈਫ ਬਲਿਵੀਨ ਵਾਈਫ ਆ, ਉਹ ਵੀ ਉਹ ਦੋਨੇ। ਮੈਂ ਉੱਥੇ ਬੜਾ ਹੈਰਾਨ ਹੋਇਆ, ਉਹ ਪ੍ਰਸ਼ਾਦਾ ਬਣਾ ਕੇ ਲਈ, ਲੰਗਰ ਬਣਾ ਕੇ ਲਈ, ਲੰਗਰ ਲਿਆ ਕੇ ਉਹਨੇ ਪੂਰਾ ਉੱਥੇ ਮੱਥਾ ਟੇਕਿਆ ਸਾਰਾ ਕਰਕੇ ਜਿਵੇਂ ਗੁਰਦੁਆਰੇ ਨੇ, ਬਾਅਦ 'ਚ ਜ਼ਰੂਰ ਸਾਨੂੰ ਛਕਾਇਆ। ਕਿੰਨੀ ਸੇਵਾ ਕਰਦੇ ਨੇ, ਕਿੰਨੀ ਸੇਵਾ ਭਾਵਨਾ ਉਹਨਾਂ ਨੇ ਉਹ ਕੀਤਾ। ਮੈਂ ਤੁਹਾਨੂੰ ਕਹਿਣਾ ਸਿੱਖ ਜਾਂ ਪੰਜਾਬੀ ਰਾਊਂਡ ਦਾ ਵਰਲਡ ਜਿੱਥੇ ਤੁਸੀਂ ਬੈਠੇ ਹੋ, ਜੇ ਤੁਸੀਂ ਕਦੇ ਇਹਨੂੰ ਦੇਖ ਰਹੇ ਹੋ, ਪਲੀਜ਼ ਉਸ ਗੁਰਦੁਆਰੇ ਨੂੰ ਬਹੁਤ ਮਦਦ ਦੀ ਲੋੜ ਹੈ। ਕੀ ਮਦਦ ਦੀ ਲੋੜ ਆ, 10 ਬੰਦੇ ਗੁਰਦੁਆਰਾ ਚਾਹੁੰਦੇ, ਉਹ 10 ਵੀ ਨਹੀਂ, 10 ਦੀ ਵੀ ਨਹੀਂ ਕਦੇ ਬਣਦੀ ਹੋਣੀ, ਆਪਸ ਵਿੱਚ ਹੀ ਝਗੜਾ ਕਰੀ ਜਾਂਦੇ ਹੋਣੇ, ਚੜਾ ਕੇ ਨਾ ਚੜਦਾ ਹੋਣਾ। ਜੇ 5 ਬੰਦੇ ਵੀ ਗੁਰਦੁਆਰੇ ਆਉਂਦੇ ਹੋਣੇ ਐਤਵਾਰ ਵਾਲੇ ਦਿਨ, ਉਹ ਵੀ ਜੇ ਆਉਂਦੇ ਹੋਣੇ, ਜਿੱਦਣ ਮੈਂ ਗਿਆ ਸੀ ਸਿਰਫ 3 ਜਣੇ ਸੀ, ਇੰਨੇ ਕੁ ਕਦੇ 5-3 ਇੰਨੇ ਕੁ ਬੰਦੇ ਜਾਂਦੇ ਨੇ। ਅਤੇ ਜੇ $10 ਮੱਥਾ ਟੇਕਦਾ ਵੀ ਹੋਊਗਾ ਕੋਈ ਬੰਦਾ, 10 ਇਹਨਾਂ ਦੇ ਬਿੱਲੀ ਵੀ ਹੁੰਦੇ, 10 ਜਾਂ 20, ਤਾਂ ਕਿੰਨਾ ਕੁ ਚੜ੍ਹਦਾ ਹੋਊਗਾ, ਕਿੰਨਾ ਗੁਜ਼ਾਰਾ ਹੁੰਦਾ ਹੋਊਗਾ। ਉਹਨਾਂ ਦੇ ਬਿੱਲ ਬੱਤੀਆਂ ਵੀ ਵਿਚਾਰਿਆਂ ਦੇ ਅਵਤਾਰ ਆਪਦੇ ਪੱਲਿਓਂ ਦਿੰਦਾ, ਆਪਦਾ ਕੰਮ ਕਰ ਕਰਕੇ 400-500 ਦੇ ਤਾਂ ਉਹਨਾਂ ਦੇ ਬਿੱਲ ਬੋਲੇ ਹੁੰਦੇ ਹੋਣੇ। ਬਾਕੀ ਜਿਹੜੀ ਸਫਾਈ ਦਾ ਕੰਮ, ਹੋਰ ਕੰਮ ਕਾਰ ਸਾਰਾ, ਲੰਗਰ ਦਾ ਪਾਣੀ, ਕੋਈ ਹੋਰ ਲੰਗਰ ਪਾਣੀ, ਹੋਰ ਸਾਰਾ ਕੁਛ ਤੁਸੀਂ ਹਿਸਾਬ ਲਓ। ਅੱਜ ਵੀ ਕਈ ਬੰਦੇ ਹੈਲਪ ਕਰਦੇ ਨੇ, ਮੇਰੇ ਸਾਹਮਣੇ ਵੀ ਕਈਆਂ ਨੇ ਮੈਨੂੰ ਰੂਪ ਲਾਲ ਉਹਨਾਂ ਨੇ ਦਿਖਾਏ, ਕਈ ਬੰਦੇ ਜਿਹੜੇ ਇੱਥੋਂ ਹੋ ਕੇ ਬਾਹਰਲੇ ਮੁਲਕਾਂ 'ਚ, ਕਨੇਡਾ, ਅਮੈਰੀਕਾ, ਆਸਟ੍ਰੇਲੀਆ, ਕਿਤੇ ਹੋਰ ਇੰਗਲੈਂਡ 'ਚ ਸੈੱਟ ਹੋ ਗਏ, ਉਹ ਅੱਜ ਵੀ ਉੱਥੋਂ ਉਹਨਾਂ ਦੀ ਮਦਦ ਕਰਦੇ ਨੇ। ਪਰ ਮੈਂ ਪੰਜਾਬੀਆਂ ਨੂੰ ਇੱਕ ਗੱਲ ਕਹਿੰਦਾ, ਯਾਰ ਤੁਸੀਂ ਘੁੰਮਣ ਆਓ ਇੱਥੇ, ਨਾਲੇ ਤਾਂ ਉਹਨਾਂ ਦੀ ਮਦਦ ਹੋ ਜੂਗੀ, ਜਾਂ ਕੋਈ ਕੋਈ ਗੁਰਦੁਆਰਾ ਜਿਹੜਾ ਹੈਗਾ ਯਾਰ, ਉਹਨਾਂ ਨੂੰ ਅਡੋਪਟ ਕਰ ਲਓ, ਉਹਨਾਂ ਨੂੰ ਇਹ ਦੇਖ ਲਓ ਵੀ ਹਾਂਜੀ ਉਹਨਾਂ ਦੀ ਮਦਦ ਕਰਨੀ ਹੈ, ਕਿਵੇਂ ਕਰਨੀ ਹੈ ਉਹ ਤੁਸੀਂ ਆਪਣੇ ਹਿਸਾਬ ਨਾਲ ਕਰ ਲਓ। ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਪੈਸਿਆਂ ਦੀ ਲੋੜ ਨਹੀਂ ਹੈ, ਉਹਨਾਂ ਨੂੰ ਸੰਭਾਲ ਦੀ ਲੋੜ ਹੈ। ਉਹਨਾਂ ਦਾ ਗੁਰਦੁਆਰਾ ਬਣਦਾ, ਉਹਨੂੰ ਗੁਰਦੁਆਰੇ ਲਈ ਪੈਸਿਆਂ ਦੀ ਲੋੜ ਹੈ। ਤੁਹਾਡਾ $100-200 ਉਹਨਾਂ ਲਈ ਲੱਖਾਂ ਵਰਗਾ ਹੋਣਾ ਯਾਰ, ਜੇ ਤੁਸੀਂ ਭੇਜੋ। ਪਰ ਕਰੋ, ਮੈਂ ਇਸ ਦੇ ਵਿੱਚ ਚੰਗੀ ਤਰ੍ਹਾਂ ਉਹਨਾਂ ਨੇ ਜਿਹੜੀ ਮਾੜੀ ਮੋਟੀ ਗੱਲ ਹੋਈ ਸੀ, ਅਵਤਾਰ ਕਹਿੰਦਾ ਜੀ ਮੈਂ ਤਾਂ ਬੜਾ ਬੋਲਣ ਵਾਲਾ ਹੈ ਨਹੀਂ ਜੀ, ਮੈਂ ਤਾਂ ਮਿੱਤਰ, ਮੈਂ ਫਿਰ ਵੀ ਉਹਨੂੰ 2-4 ਕੁਸ਼ਚਨ ਪੁੱਛ ਹੀ ਰਿਹਾ। ਅਤੇ ਰੂਪ ਲਾਲ ਉਹਨਾਂ ਨਾਲ ਮੈਂ ਚੰਗੀ ਤਰ੍ਹਾਂ ਖੁੱਲ੍ਹ ਕੇ ਗੱਲ ਕਰੀ, ਠੀਕ ਹੈ ਜੀ, ਇੱਥੇ ਬੰਦੇ ਕਿਵੇਂ ਆਏ, ਪਹਿਲਾਂ ਕਿਵੇਂ ਪਹੁੰਚੇ, ਕਿਵੇਂ ਹੌਸਲਾ ਰੱਖ ਕੇ ਉਹਨਾਂ ਨੇ ਗੁਰਦੁਆਰਾ ਬਣਾਇਆ, ਅਤੇ ਅੱਜ ਵੀ ਉਹ ਗੁਰਦੁਆਰੇ ਦੇ ਵਿੱਚ ਸੇਵਾ ਕਰ ਰਹੇ ਨੇ। ਸੋ ਮੈਂ ਤੁਹਾਨੂੰ ਫਿਰ ਦੱਸਦਾ, ਮੈਂ ਤੁਹਾਨੂੰ ਫਿਰ ਕਹਿਣਾ, ਰਿਕੁਐਸਟ ਕਰਦਾ, ਮੇਰੇ ਵੱਲੋਂ ਦੋਨੇ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਉਹਨਾਂ ਨੂੰ ਇਹੋ ਜਿਹੇ ਗੁਰਦੁਆਰੇ ਨੂੰ, ਇਹਨਾਂ ਹੋਇਆ ਅਰਜਨਟਾਈਨਾ ਦਾ ਗੁਰਦੁਆਰਾ ਹੋਇਆ, ਅੱਜ ਇੱਕ ਬੋਨੀ ਸਿਰਸ ਤੋਂ ਉਹਨਾਂ ਨੇ ਨਵਾਂ ਖੋਲ੍ਹਿਆ, ਹੋਰ ਇਹਨਾਂ ਨੂੰ ਮਦਦ ਦੀ ਲੋੜ ਆ। ਇਹ ਹਰਭਜਨ ਜੋਗੀ ਵਾਲੇ ਗੁਰਦੁਆਰੇ ਨਹੀਂ ਹੈ, ਕਈ ਬੰਦੇ ਸੱਚ ਨੇ ਮੈਨੂੰ ਪੁੱਛਿਆ, ਕੁਐਸਚਨ ਕਰਕੇ ਪੁੱਛਿਆ ਵੀ ਇਹ ਹਰਭਜਨ ਜੋਗੀ ਦੀ ਸਾਊਥ ਅਮੈਰੀਕਾ 'ਚ ਫੈਲਿਆ ਸੀ, ਉਹ ਹਰਭਜਨ ਜੋਗੀ ਯੋਗਾ ਦੇ ਬੇਸ 'ਤੇ ਜਾਂ ਹੋਰਾਂ ਦੇ ਬੇਸ 'ਤੇ ਫੈਲਿਆ ਸੀ, ਇਹ ਤਾਂ ਵਿਚਾਰੇ ਆਮ ਕੰਮ ਕਰਨ ਵਾਲੇ ਬੰਦੇ ਨੇ, ਪੰਜਾਬੀ ਬੰਦੇ ਜਿਹੜੇ ਕਿਸੇ ਕਿਸੇ ਪੰਜਾਬ ਦੇ ਕਿਸੇ ਹਿੱਸੇ ਤੋਂ, ਇਹ ਨਹੀਂ ਹੈ ਵੀ ਕੋਈ ਬਠਿੰਡੇ ਤੋਂ ਆ, ਕੋਈ ਹੁਸ਼ਿਆਰਪੁਰ ਤੋਂ ਆ, ਕੋਈ ਜਲੰਧਰ ਤੋਂ ਆ, ਅਤੇ ਕੋਈ ਲੁਧਿਆਣੇ ਤੋਂ ਆ, ਕੋਈ ਕਿਤੋਂ ਆ। ਜਦ ਤੁਸੀਂ ਉਹਨਾਂ ਨੂੰ ਮਿਲਦੇ ਹੋ ਫਿਰ ਪਤਾ ਲੱਗਦਾ ਵੀ ਤਾਂ ਕਿਤੇ ਦੇ ਵਿਚਾਰੇ ਇਕੱਠੇ ਹੋ ਗਏ, ਕਿਵੇਂ ਪਹੁੰਚੇ, ਉਹਨਾਂ ਦੀਆਂ ਦਾਸਤਾਨਾਂ ਨੇ। ਉਹਦੇ ਬਾਰੇ ਤਾਂ ਜੇ ਮੈਂ ਕਰਨਾ ਹੋਵੇ, ਮੇਰੇ ਨਾਲ ਤਾਂ ਮੈਨੂੰ ਇੱਕ ਕਿਤਾਬ ਲਿਖਣੀ ਪਊਗੀ। ਪਰ ਮੈਂ ਫਿਰ ਕਹਿਣਾ, ਮੈਂ ਹੈਗਾ ਬਲੀਵੀਆ 'ਚ, ਬਲੀਵੀਆ ਦੇ ਇਸ ਟਾਈਮ 'ਤੇ ਲਾਪਾਸ, ਪਰ ਮੈਂ ਹੋ ਕੇ ਆਇਆ ਸੰਤਾ ਕਰੂਜ਼। ਸੰਤਾ ਕਰੂਜ਼ ਦੀ ਅਸੀਂ ਕਬਰ ਦਿਖਾਉਣਾ ਤੁਹਾਨੂੰ, ਸੰਤਾ ਕਰੂਜ਼ ਦਾ ਗੁਰਦੁਆਰਾ ਦਿਖਾਉਣਾ, ਸੰਤਾ ਕਰੂਜ਼ ਦੇ ਗੁਰਦੁਆਰੇ ਵਾਲਿਆਂ ਨੇ ਬੰਦੀਆਂ ਦੀਆਂ ਗੱਲਾਂ ਕਰਾਉਣਾ। ਅਤੇ ਦੂਜੀ ਜਿਹੜੀ ਇੱਕ ਦੂਜੀ ਹੋ ਗਈ ਰਹਿੰਦਾ ਖੂੰਦਾ, ਉਹ ਮੈਂ ਦੂਸਰੀ ਜਿਹੜੀ ਮੂਵੀ ਹੋ ਗਈ ਉਹ ਬਲੀਵੀਆ ਦੀ ਹੋ ਗਈ। ਠੀਕ ਹੈ, ਫਿਰ ਅਖੀਰ ਨੂੰ ਹੱਥ ਬੰਨ ਕੇ ਬੇਨਤੀ, ਪਲੀਜ਼ ਬਲੀਵੀਆ ਦਾ ਸੰਤਾ ਕਰੂਜ਼ ਦਾ ਗੁਰਦੁਆਰਾ, ਉਹਦੇ ਬਾਰੇ ਤੁਸੀਂ ਪੰਜਾਬੀ ਹੋ ਅਰਾਊਂਡ ਦਾ ਵਰਲਡ ਜਿੱਥੇ ਵੀ ਕਿਤੇ ਹੈਗੇ ਹੋ, ਜਾਂ ਜੇ ਤੁਸੀਂ ਪੰਜਾਬੀ ਵੀ ਨਹੀਂ ਕਿਸੇ ਵੀ ਕਮਿਊਨਿਟੀ ਦੇ ਬੰਦੇ ਹੋ, ਅਤੇ ਤੁਸੀਂ ਇਹਨੂੰ ਸੁਣ ਲਿਓ, ਪਲੀਜ਼ ਉੱਥੇ ਹੈਲਪ ਦੀ ਲੋੜ ਆ। ਘੁੰਮਣ ਆਓ ਇੱਥੇ, ਮਿਲੋ ਆ ਕੇ ਉਹਨਾਂ ਨੂੰ, ਉਹਨਾਂ ਦੀ ਹੈਲਪ ਕਰੋ। ਜੇ ਨਹੀਂ ਵੀ ਕਰ ਸਕਦੇ ਤਾਂ ਉੱਥੋਂ ਹੀ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਉਹਨਾਂ ਦਾ ਨੰਬਰ ਲੈ ਕੇ, ਉਹਨਾਂ ਦਾ ਲੈ ਕੇ ਮੈਂ ਤੁਹਾਨੂੰ ਨੰਬਰ ਦੇ ਦੂੰਗਾ, ਰੂਪ ਲਾਲ ਉਹਨਾਂ ਦਾ ਨੰਬਰ ਦੇ ਦੂੰਗਾ, ਅਵਤਾਰ ਦਾ ਨੰਬਰ ਦੇ ਦੂੰਗਾ, ਥੱਲੇ ਮੈਂਸ਼ਨ ਕਰ ਦੂੰਗਾ, ਪਲੀਜ਼ ਉਹਨਾਂ ਦੀ ਹੈਲਪ ਕਰੋ। ਇਸੇ ਤਰ੍ਹਾਂ ਹੀ ਪਹਿਲਾਂ ਅਰਜਨਟਾਈਨਾ 'ਚ ਹੋ ਗਿਆ ਸੀ, ਅਰਜਨਟਾਈਨਾ
ਝਲਕੀਆਂ ਅਤੇ ਹੋਰ ਸੰਤਾ ਕਰੂਜ਼ ਦੀਆਂ ਅਤੇ ਹੋਰ ਸਾਰਾ ਕੁਛ ਇਹ ਦਿਖਾਊਂਗਾ। ਧੰਨਵਾਦ ਜੀ। ਸੋ ਵੱਖ ਵੱਖ ਜੀ ਡਿਫਰੈਂਟ ਡਿਫਰੈਂਟ ਚੀਜ਼ਾਂ ਉਹ ਤੁਰ ਤੱਕ ਹੈਗਾ, ਉਹ ਕਾਫੀ ਲੰਬਾ ਚੌੜਾ ਉੱਥੇ ਤੱਕ। ਸੋ ਇਹਨਾਂ ਦੇ ਹੈਂਡੀਕ੍ਰਾਫਟ ਜੇ ਹੈਗੇ ਸਾਰਾ ਸਮਾਨ ਗਿਆ ਟੂਰਿਸਟਾਂ ਨੂੰ ਵੇਚਣ ਲਈ, ਅਸੀਂ ਟੂਰਿਸਟਾਂ ਲਈ ਬਣਾਇਆ ਗਿਆ ਸਾਰਾ ਕੁਛ। ਮੈਂ ਨਾਲੇ ਇੱਕ ਆਪਣੇ ਦਾ ਰੈਸਟੋਰੈਂਟ ਮੋਤੀ ਮਹਿਲ ਰਾਤ ਮੈਨੂੰ ਮਿਲੇ ਸੀ, ਕਹਿੰਦੇ ਸੀ ਆਇਓ, ਸੋ ਉੱਥੇ ਚੱਲਿਆ। ਉਦੋਂ ਬਾਅਦ ਫਿਰ ਅੱਗੇ ਦੇਖਦੇ, ਫਿਰ ਗਲੀ 'ਚ ਅੱਗੇ ਆ ਕੇ ਕਿਹੜਾ ਦਿਨ ਵਾਪਸ ਆ ਗਏ, ਪਹਿਲਾਂ ਉੱਥੇ ਜਾਇਆ ਮਾਨੋ। ਜਿਹੜੀ ਗੱਲ ਹੈ ਨਾ ਅਸਲੀ ਇੱਥੇ ਦੀ, ਹੈ ਤਾਂ ਸ਼ਹਿਰ ਤਾਂ ਬੜਾ ਵਧੀਆ ਪਰ ਚੜ੍ਹਾਈਆਂ ਉਤਰਾਈਆਂ ਬਹੁਤੀਆਂ ਨੇ। ਇੱਕ ਤਾਂ ਉਹ ਹਵਾ ਆਕਸੀਜਨ ਘੱਟ ਆ ਇੱਥੇ, ਕਿਉਂਕਿ ਉੱਚਾਈ ਸਭ ਤੋਂ ਦੁਨੀਆ ਦੀ ਸਭ ਤੋਂ ਉੱਚਾਈ 'ਤੇ ਕੰਪਿਊਟਰ ਹੈ, ਰਹਿੰਦਾ ਹੁੰਦਾ ਚੜ੍ਹਾਈਆਂ ਉਤਰਾਈਆਂ, ਸੋ ਬੰਦਾ ਛੇਤੀ ਥੱਕ ਜਾਂਦਾ। ਸੋ ਸਾਰਾ ਸਮਾਨ ਪੁਰਾਣਾ ਹੈਂਡੀਕਰਾ ਜਿਹੜਾ, ਚਲੋ ਇਹ ਰੈਸਟੋਰੈਂਟ ਦੇ ਕੋਲੇ ਆ, ਇੱਥੇ ਹੀ ਆ ਰੈਸਟੋਰੈਂਟ ਦੇਖਦਾ ਮੋਤੀ ਮਹਿਲ। ਪਹਿਲੀ ਵੀਡੀਓ 'ਚ ਮੈਂ ਹੌਲੀ ਹੌਲੀ ਬੋਲਦਾ ਸੀ, ਹੁਣ ਤੇਜ਼ ਬੋਲਦਾ ਯਾਰ, ਉੱਚੀ ਬੋਲਦਾ। ਸੋ ਮੈਂ ਕਿਹਾ ਮੈਂ ਪਹੁੰਚ ਗਿਆ ਰੈਸਟੋਰੈਂਟ, ਰੈਸਟੋਰੈਂਟ ਦਾ ਨਾਮ ਹੈ ਨਿਊ ਮੋਤੀ ਮਹਿਲ। ਉਹ ਰਾਤ ਪਾਸ ਭਾਈ ਜੀ ਉਹਨਾਂ ਨੇ ਕਿਹਾ ਸੀ ਵੀ ਉੱਥੇ ਨਿਊ ਮੋਤੀ ਮਹਿਲ ਆ ਜਾਓ, ਮੈਂ ਉੱਥੇ ਆ ਗਿਆ। ਹੁਣ ਮੈਂ ਕਿਹਾ ਪਰੌਂਠਾ ਖਾਂਦੇ ਹਾਂ ਅਤੇ ਨਾਲ ਚਾਹ ਪੀਂਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਚੱਲਦੇ ਹਾਂ। ਅਤੇ ਆਹ ਨਾਲੇ ਆ ਜਿੱਥੇ ਜਿਹੜੀ ਬਿਚਿਸ ਦੀ ਮਾਰਕੀਟ ਆ ਜਿਹਨੂੰ ਕਹਿੰਦੇ, ਉਹਦੇ ਨਾਲ ਹੈ ਬਿਲਕੁਲ। ਹਾਂ ਪਰ ਇੱਥੇ ਬਾਜ਼ਾਰਾਂ 'ਚ ਭੀੜ ਵਗੈਰਾ ਬਹੁਤ ਆ, ਕਿਉਂਕਿ ਸੰਘਣੀ ਟ੍ਰੈਫਿਕ ਆ ਬਹੁਤ ਜ਼ਿਆਦਾ ਉਸ ਹਿਸਾਬ ਨਾਲ। ਸੋ ਉਹ ਸਾਹਮਣੇ ਹੈਗੀ ਗੱਡੀ ਦੀਆਂ ਉਹ ਹੈਗੀਆਂ ਦੇਖਦੇ ਜਿਹੜੀਆਂ ਬੱਗੀਆਂ ਜਿਹੀਆਂ ਕੀ ਕਹਿੰਦੇ ਉਹਨਾਂ ਨੂੰ, ਜਾਂ ਕੇਬਲ ਕਾਰ ਦੀਆਂ, ਉਹ ਸਾਹਮਣੇ ਉਹ ਦੇਖਦੇ ਹਾਂ। ਉਹ ਜਾ ਕੇ ਚੜ੍ਹਨਾ ਇਹ ਤੋਂ ਬਾਅਦ ਫਿਰ ਸਾਰਾ ਸ਼ਹਿਰ ਘੁੰਮਣਾ ਉੱਧਰ ਤੱਕ, ਉੱਧਰ ਤੱਕ ਸਾਰੇ ਪਿੱਛੇ ਅੱਗੇ ਅੱਗੇ ਪਿੱਛੇ ਤੱਕ। ਦੱਸਿਓ ਆਪਣਾ ਨਾਂ, ਦੱਸਿਓ। ਹਾਂਜੀ, ਮੇਰਾ ਨਾਮ ਮੁਹੰਮਦ ਸਲੀਮ ਅਖਤਰ ਹੈ ਜੀ, ਮੈਂ ਪਾਕਿਸਤਾਨ ਲਾਹੌਰ ਦੀ ਹਾਂ ਜੀ। ਠੀਕ ਹੈ, ਤਾਂ ਭਾਈਰਾਂ ਨਾਲ ਮਿਲ ਕੇ ਬੜੀ ਖੁਸ਼ੀ ਹੋਈ ਹੈ। ਠੀਕ ਹੈ, ਤਾਂ ਸਦਾ ਵਸਦੇ ਰਹੋ ਜੀ। ਆਹ ਕੁਲਵਿੰਦਰ ਸਿਉਣੀ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਲੁਧਿਆਣੇ ਤੋਂ ਜੀ? ਮੈਂ ਲੁਧਿਆਣੇ ਤੋਂ। ਹਾਂ ਜੀ, ਮਿਲ ਕੇ ਤੁਹਾਡਾ ਬਹੁਤ ਖੁਸ਼ੀ ਹੋਈ ਜੀ। ਮਾਰੀਓ ਜ਼ਰੂਰ ਗੇੜਾ ਦੁਬਾਰਾ, ਆ ਜਾਓ। ਜ਼ਰੂਰ ਆਵਾਂਗੇ, ਬਹੁਤ ਖੁਸ਼ੀ ਹੋਈ ਮਿਲ ਕੇ ਜੀ। ਸੋ ਇਸ ਸਟੇਸ਼ਨ ਦਾ ਨਾਮ ਜੀ ਫਾਰਵਾ ਮੁਰੇਲਾ, ਮੇਰੇ ਲੋ ਨੀਨੀਆਂ ਮਾਰਸੂ। ਚਲੋ ਦੇਖਦੇ ਹਾਂ, ਇੱਧਰ ਨੂੰ ਜਾਂਦੇ ਹਾਂ ਫਿਰ ਉੱਧਰ ਨੂੰ ਜਾਂਦੇ ਹਾਂ। ਸਰਕਲ ਜਿਹਾ ਸ਼ੁਰੂ ਹੋਇਆ ਸੀ ਉੱਧਰੋਂ, ਉੱਧਰੋਂ ਫਿਰ ਉਸ ਲਾਈਨ ਨੂੰ ਗਿਆ, ਪਰਲੇ ਪਾਸੇ ਨੂੰ ਹੋ ਜਾਂਦੀ ਹੈ, ਉੱਤੋਂ ਥੱਲੇ ਨੂੰ ਆ ਗਈ। ਮੇਰਾ ਖਿਆਲ ਕੋਈ ਸਰਕਲ ਜਿਹਾ ਬਣਿਆ ਹੋਇਆ ਇਹਨਾਂ ਦਾ ਟਿਕਟ ਦਾ, ਕਿਉਂਕਿ ਮੈਂ ਉਹ ਪਰੇ ਨੂੰ ਜਾਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਨਹੀਂ ਇਸ ਲਾਈਨ 'ਚ ਨਹੀਂ ਇਨਵੈਲਿਡ, ਉੱਧਰ ਨੂੰ ਜਾ। ਹੁਣ ਮੈਨੂੰ ਲੱਗਦਾ ਜਿੱਥੇ ਥੱਲੇ ਰੈੱਡ ਲਾਈਨ ਜਿੱਥੇ ਜਾਊਗੀ, ਉਹ ਤੋਂ ਬਾਅਦ ਗਾਹਾਂ ਦੇਖਾਂਗੇ ਕਿੱਧਰ ਨੂੰ ਸਰਕਲ ਬਣਾਉਂਦੀ ਹੈ। ਦੇਖੋ ਨਜ਼ਾਰਾ ਸ਼ਹਿਰ ਦਾ, ਨਾ ਪਾਸ ਉਹ ਮੈਂ ਥੋੜ੍ਹਾ ਹੌਲੀ ਬੋਲਦਾ ਯਾਰ, ਮੇਰੇ ਬਾਕੀ ਬੰਦੇ 'ਚ ਬੈਠੇ ਨੇ, ਇੱਕ ਬੱਚਾ ਇੱਕ ਉਹਦੀ ਮਾਂ ਨਾਲ ਅਤੇ ਦੋ ਜਣੇ ਇੱਕ ਤਰ੍ਹਾਂ ਕਪਲ ਆ ਮੇਰਾ ਖਿਆਲ। ਠੀਕ ਹੈ, ਸੋ ਹੈਗੇ ਸੀ ਪੰਜ ਜਣੇ ਸੀ, ਪਿਛਲੀ 'ਚ ਮੈਂ ਉੱਚੀ ਬੋਲਦਾ ਸੀ ਇਕੱਲਾ ਸੀ ਮੈਂ। ਦੇਖੋ ਘਰਾਂ ਦੀਆਂ ਛੱਤਾਂ ਰੰਗ ਬਿਰੰਗੀਆਂ, ਮੈਨੂੰ ਤਾਂ ਲੱਗਦਾ ਆਹ ਜਿਹੜੀਆਂ ਕੇਬਲ ਕਾਰਾਂ ਨੇ ਇਹਨਾਂ ਦੇ ਰੰਗ ਇਹੋ ਜਿਹੇ ਨੇ, ਕਿਸੇ ਦਾ ਬਲੂ ਆ, ਕਿਸੇ ਦਾ ਰੈੱਡ ਆ, ਕਿਸੇ ਦਾ ਗ੍ਰੀਨ ਆ, ਕਿਸੇ ਦਾ ਉਹਦੇ ਹਿਸਾਬ ਨਾਲ ਬਣਾਇਆ ਹੈ। ਅੱਛਾ, ਸਟੇਸ਼ਨ ਸੀ ਸਟੇਸ਼ਨ ਸੈਂਟਰ, ਅਤੇ ਪਰ ਇੱਥੇ ਉੱਤਰ ਦੀ ਰੋਡ ਨਹੀਂ ਪਈ, ਉਸੇ 'ਚ ਬੈਠੇ ਹਾਂ। ਸੋ ਆਉਂਦੀ ਉਹ 'ਚੋਂ ਕਈ ਸਵਾਰੀਆਂ ਉੱਤਰ ਗਈਆਂ, ਕਈ ਸਵਾਰੀਆਂ ਚੜ੍ਹ ਰਹੀਆਂ, ਅਤੇ ਮੇਰਾ ਖਿਆਲ ਆ ਵੀ ਸਾਡੇ ਤਾਂ ਨਹੀਂ ਕੋਈ ਉਤਰੀ, ਆ ਚੜ੍ਹਨ ਉੱਤੋਂ ਕਹਿੰਦੇ ਨੇ, ਮੇਰਾ ਖਿਆਲ ਚੜ੍ਹ ਜਾਣਗੇ ਹੁਣ। ਆਹ ਚੜ੍ਹਦੇ ਹਾਂ, ਸ਼ੁਕਰੀਆ।
ਕਬਰਾਂ ਜੀ, ਕਬਰਾਂ ਦੇ ਉੱਪਰੋਂ ਜੀ ਜਾਂਦੀ ਆ। ਹਾਂ ਇਹਨਾਂ ਦੀਆਂ ਸੈਂਟਰਲ ਕਬਰਾਂ ਸਾਰੀਆਂ ਕਬਰਾਂ ਜਿੱਥੇ ਆਪਦੇ ਮਰਿਆਂ ਨੂੰ ਦਫਨਾਉਂਦੇ ਨੇ। ਇਹ ਪੜ੍ਹਿਆ ਸੀ ਮੈਂ ਇਹਨਾਂ ਦੀਆਂ, ਟ੍ਰਿਪ ਐਡਵਾਈਜ਼ਰ 'ਤੇ ਪੜ੍ਹਿਆ ਸੀ ਇਹਦੇ ਬਾਰੇ। ਸਾਰੀਆਂ ਸਬਮਿਟ ਕਵਰਾਂ ਆਲ ਤੱਕ ਚਰਚ ਜਾਣਾ ਸਾਰੀਆਂ ਕਵਰਾਂ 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 ਉੱਥੇ ਪੁਲਿਸ ਦਾ ਹੈੱਡਕੁਆਰਟਰ ਦੇ ਸਰ। ਸਾਹਮਣੇ ਕੋਈ ਇਹਨਾਂ ਦਾ ਉਹ ਪਾਰਕ ਜੀ ਆ ਜਿੱਥੇ ਪ੍ਰੋਗਰਾਮ ਵਗੈਰਾ ਹੁੰਦੇ ਹੋਣੇ, ਉਹ ਸਾਹਮਣੇ ਥੱਲੇ ਦੇਖਦਾ ਛੱਤ ਜੀ ਪਈ ਅੰਦਰ ਲੱਗਦਾ। ਓਕੇ ਉਹ ਕਾਰਨ ਦਾ ਹੋਣਾ ਮੇਨਟੇਨੈਂਸ ਆਫਿਸ। ਸੋ ਇਹਦੀ ਗੱਲ ਕਰਦਾ ਸੀ ਪਾਰਕ ਜੀ ਬਣੀ ਹੈ ਛੋਟੀ ਜੀ।
ਉਹ ਸਟੇਸ਼ਨ ਜਗ੍ਹਾ ਜਿਹਾ ਲੱਗਦਾ ਸੀ ਅਤੇ ਮੈਂ ਸਟੇਸ਼ਨ 'ਤੇ ਘੁੰਮਣ ਨਿਕਲ ਗਿਆ। ਮੈਂ ਕਿਹਾ ਪਹਿਲਾਂ ਸਟੇਸ਼ਨ 'ਤੇ ਘੁੰਮ ਕੇ ਆਈ ਉੱਪਰੋਂ ਲੱਗਦਾ ਸੀ ਜਿਹੜਾ, ਫਿਰ ਅਗਲੀ ਲਾਈਨ 'ਤੇ ਫਿਰ ਚੜ੍ਹਨੇ ਤੋਂ ਵਾਪਸ ਆ ਕੇ। ਇਹਨਾਂ ਦਾ ਰੇਲ ਗੱਡੀ ਦਾ ਸਟੇਸ਼ਨ ਹੈ ਜੀ, ਕਿਉਂਕਿ ਟ੍ਰੇਨਾਂ ਵੀ ਚੱਲਦੀਆਂ ਨੇ, ਸੋ ਉਹਦਾ ਬਣਾਇਆ ਹੋਇਆ ਆਹ ਸਟੇਸ਼ਨ ਹੈ ਇਹਨਾਂ ਦਾ ਮੇਨ, ਇਹਦੀਆਂ ਲਾਈਨਾਂ ਨੇ, ਪੁਰਾਣਾ ਮਿਊਜ਼ੀਅਮ ਜਿਹਾ ਬਣਾਇਆ ਹੋਇਆ। ट्रेन स्टेशन है, ये अंदर रेस्टोरेंट वगैरह बना है। सो आका कोका कोला लैंड जो रोबोट है आ है इतने ये फोटो खींचने वाले वो बने हुए। सो आ हाय बाय ਸੋ ਲਿਖਿਆ ਜੀ ਲਾਪਾਸ ਲਾਪਾਸ। ਠੀਕ ਹੈ ਜੀ, ਮੇਰੇ ਪਿੱਛੇ ਲਾਪਾਸ। ਸੋ ਆਹ ਇਹਨਾਂ ਦਾ ਸੈਂਟਰਲ ਸਟੇਸ਼ਨ ਆ, ਆਹ ਗੱਡੀਆਂ ਇਹਨਾਂ ਦੀਆਂ ਖੜੀਆਂ, ਇਹ ਤਾਂ ਮਿਊਜ਼ੀਅਮ ਆ ਟ੍ਰੇਨਾਂ ਦਾ। ਸੋ ਉਹਨਾਂ ਦਾ ਮੇਰਾ ਖਿਆਲ ਪ੍ਰਧਾਨ ਮੰਤਰੀ ਆਉਣਾ। ਸੋ ਇਹਨਾਂ ਦਾ ਰੈਡ ਹੈਗਾ ਲਾਪਾਸ ਦਾ ਕੇਬਲ ਦਾ ਸਟੇਸ਼ਨ ਮੇਨ। ਠੀਕ ਹੈ, ਫਿਰ ਦੱਸਾਂ ਦੁਨੀਆ ਭਰ ਤੋਂ ਸਫਿਸਟੀਕੇਟਡ ਕੇਬਲ ਸਿਸਟਮ, ਵਧੀਆ ਸਿਸਟਮ, ਐਡਾ ਬੜਾ ਸਿਸਟਮ ਕਿਤੇ ਨਹੀਂ। ਇਹ ਮੇਰਾ ਖਿਆਲ ਆਸਟ੍ਰੇਲੀਅਨ ਕਿਸੇ ਕੰਪਨੀ ਨੇ, ਆਸਟ੍ਰੇਲੀਅਨ ਦੀ ਕੰਪਨੀ ਨੇ ਬਣਾਇਆ ਹੈ। ਠੀਕ ਹੈ ਜੀ, ਸੋ ਮੈਂ ਉਹ ਰੂਟ ਤੋਂ ਆ ਗਿਆ ਜੀ ਰੈਡ ਵਾਲੇ ਤੋਂ, ਹੁਣ ਮੈਨੂੰ ਕਹਿੰਦੀ ਨੌਰੰਕਾ ਜਾਂ ਨੌਰੰਕਾ ਹੁੰਦਾ ਔਰੇਂਜ ਮੈਂ ਤਾਂ। ਸੋ ਹੁਣ ਮੈਂ ਔਰੇਂਜ ਵਾਲੇ ਪਾਸੇ ਨੂੰ ਚੱਲੀ। ਆਹ ਜਿਹੜੇ ਇੱਥੇ ਦੇ ਨੇਟਿਵ ਬਲੀਵੀਅਨ ਲੋਕ ਹੈ ਉਹ ਇਹੋ ਜਿਹੀਆਂ ਡਰੈੱਸਾਂ ਪਾਉਂਦੇ ਸੀ ਜਨਾਨੀ ਉਹਨਾਂ ਦੀਆਂ। ਇਸ ਰੂਟ 'ਤੇ ਚੱਲਿਆ ਇਹਦੇ 'ਚ, ਇੱਥੇ ਖਾਣ ਪੀਣ ਨੂੰ ਬਣਿਆ ਜੀ ਉਹ ਡਾਂਸ ਵਰਗਾ ਲੱਗਦਾ ਜੀ ਕੇ ਐਫ ਸੀ ਵਰਗਾ, ਅਤੇ ਆਪਾਂ ਦਾ ਪਰੌਂਠੇ ਖਾ ਕੇ ਰੱਜੀਆਂ ਤੋਂ ਆਪਾਂ ਦਾ ਖਾਣਾ ਨਹੀਂ। ਚਲੋ ਇੱਥੇ ਆ ਗਏ, ਸੋ ਹੁਣ ਚੱਲਿਆ ਇਸ ਰੂਟ 'ਤੇ। ਉਹ ਵੀ ਬਣਿਆ ਮੇਰਾ ਖਿਆਲ ਸਰਕਲ ਹੋਇਆ, ਹੁਣ ਇਸ ਰੂਟ ਤੋਂ ਬਾਅਦ ਮੈਨੂੰ ਕੋਈ ਇਹੋ ਜਿਹਾ ਰੂਟ ਹੋ ਜੂਗਾ। ਸੋ ਜਿੱਥੋਂ ਮੈਂ ਚੜ੍ਹਿਆ ਸੀ ਮੈਨੂੰ ਤਾਂ ਮੈਨੂੰ ਉੱਥੇ ਦੁਬਾਰਾ ਵਾਪਸ ਚਲੇ ਜਾਊਗਾ। ਵਾਈਟ ਲਾਈਨ ਆਹ ਇੱਕਦਮ ਜਾਂਦੀ ਹੈ। ਸੋ ਮੈਂ ਨਰਿੰਜਰੇ ਤੋਂ ਆ ਗਿਆ ਔਰੇਂਜ ਵਾਲੀ ਤੋਂ, ਅਤੇ ਹੁਣ ਜਾਣੀ ਵਾਈਟ, ਆਹ ਸਾਹਮਣੇ ਵਾਈਟ ਲਾਈਨ ਆ। ਇਹ ਸਟੇਸ਼ਨ ਜਿਹਾ ਖਾਸਾ ਵੱਡਾ ਲੱਗਦਾ ਆਲੇ ਦੁਆਲੇ, ਆਹ ਫੋਟੋਆਂ ਜਿਹੀਆਂ ਪਾਈਆਂ ਇਹਨਾਂ ਦੀਆਂ, ਪੋਲੀਟੀਸ਼ਨ ਵਗੈਰਾ ਦੀਆਂ ਹੋਣੀਆਂ ਕਿਸੇ ਨਾ ਕਿਸੇ ਦੀਆਂ, ਕੀ ਹੈ ਕੀ ਨਹੀਂ ਹੈ ਇਹ ਦਿਖਾਇਆ ਹੋਇਆ ਵੀ ਲਾਪਾਸ ਪਹਿਲਾਂ ਕਿਹਾ ਜਾਂਦਾ ਸੀ, ਇਹ ਜਾਂਦਾ ਸੀ ਲਾਪਾਸ, ਅਤੇ ਅੱਜ ਕੱਲ੍ਹ ਕਿਹੋ ਜਿਹਾ ਲਾਮੇ ਫਿਰਦੇ ਨੇ। ਸੋ ਹੁਣ ਮੈਂ ਚੱਲਣਾ ਕਿਹਾ ਜੀ ਵਾਈਟ ਲਾਈਨ 'ਤੇ, ਹੁਣ ਵਾਈਟ ਲਾਈਨ ਜਾਊਗੀ ਇੱਧਰ ਨੂੰ ਦੇਖਦੇ ਹਾਂ ਵਾਈਟ ਲਾਈਨ ਕਿੱਥੇ ਤੱਕ ਜਾਂਦੀ ਹੈ। ਕੋਸ਼ਿਸ਼ ਕਰਦਾ ਖਾਲੀ ਬੈਠਾ ਤਾਂ ਕੀ ਬੋਲ ਸਕਦਾ, ਕ੍ਰਿਸਮਸ ਸਜਿਆ ਸਾਰਾ ਇਹ। ਸੋ ਇਸ ਤੋਂ ਬਾਅਦ ਮੇਰੇ ਵਾਲੀ ਬੱਗੀ ਆਉਂਦੀ ਹੈ ਜੀ, ਮੈਂ ਕਹਿਣਾ ਇਹ ਤਾਂ ਕੋਈ ਹੋਰ ਆ ਚੜ੍ਹਿਆ ਅਜੇ ਤੱਕ, ਠੀਕ ਆ ਨਹੀਂ ਤਾਂ ਮੈਂ ਇਕੱਲੇ ਹੀ ਲੱਗਦਾ ਅਜੇ ਤੱਕ, ਤਾਂ ਅਜੇ ਤੱਕ ਕੋਈ ਇੱਧਰ ਨੂੰ ਵੱਢਦਾ ਨਹੀਂ। ਪਹਿਲੀ ਸੀਗੀ ਪੂਰੀ ਸੀਗੀ ਹੈਗੀ ਪੂਰੀ ਆ ਗਈ, ਇਹ ਬੈਠੂਗੀ ਹੁਣ ਮੈਂ ਨਾ ਆ ਕੇ। ਚਲੋ ਇੱਕ ਬੰਦੇ ਦਾ ਤਾਂ ਕੁਛ ਨਹੀਂ ਵਾਹਲੇ ਨਾ ਹੁਣ, ਠੀਕ ਹੈ ਜੀ ਚਲੋ ਬੋਨ ਹੁੰਦਾ। ਵਾਈਟ ਲਾਈਨ 'ਚ
ਤੇ ਉਹਨਾਂ ਲੱਗੀ ਵਾਈਟ ਲਾਈਨ ਠੀਕ ਹੈ ਉਹ ਪਿੱਛੇ ਉਪਰਾਂ ਦਾ ਜਿਹਾ ਸੀ ਇੱਥੇ ਕੁਛ ਕਰਦੇ ਸੀ ਉਹ ਮੈਂ ਉੱਥੇ ਨਿਕਲਿਆ ਨਹੀਂ ਮੈਂ ਕਿਹਾ ਬਾਹਰ ਨਿਕਲੂੰਗਾ ਪੁਲਿਸ ਵਾਲੇ ਬਹੁਤ ਨੇ ਮੈਂ ਜਦੋਂ ਪੁਲਿਸ ਵਾਲੇ ਬਣਾ ਰਹੇ ਨੇ ਆਪਦਾ ਕ੍ਰਿਸਮਸ ਉੱਧਰ ਇੱਧਰ ਦੇ ਪਾਸੇ ਆਉਣਾ ਅਤੇ ਹੁਣੇ ਫਿਰ ਵਿੱਚੀ ਸ਼ਹਿਰ ਦੇ ਵਿੱਚ ਹਾਈਵੇ ਦੇ ਉੱਪਰ ਉਹਦੀ ਜਿਹੜੀ ਉਹ ਸਾਹਮਣੇ ਆ ਦੂਜੇ ਪਾਸੇ ਦਾ ਲਾ ਪਾਸ ਇਹਨਾਂ ਦੀ ਜਿਹੜੀ ਮੇਨ ਸੜਕ ਜੀ ਲੱਗਦੀ ਤਾਂ ਮੇਨ ਹਾਈਵੇ ਜਿਹਾ ਸ਼ਹਿਰ ਦੇ ਮਾਸਲ ਰੋਡ ਦਾ ਉਹਦੇ ਵਿੱਚ ਵਿੱਚ ਚੱਲਦੀ ਚਲੋ ਜੀ ਮੇਰਾ ਟਿਕਟ ਚੱਲਿਆ ਆ ਬਰੂਦ ਵਿੱਚ ਚੱਲਿਆ ਮੈਂ ਬਰੂਜ ਫਿਰ ਆ ਗਿਆ ਇਹ ਬਰੂਜ ਕਈ ਵਾਰ ਆਇਆ ਜਾਣੀ ਉੱਧਰ ਨਹੀਂ ਇਹ ਵਿਚਾਲੇ ਜਿਹੇ ਇੱਕ ਸਟੇਸ਼ਨ ਹੈ ਉਸ ਸਟੇਸ਼ਨ ਤੋਂ ਇੱਧਰੋਂ ਚੱਲਿਆ ਮੈਨੂੰ ਇੱਕ ਅਜੀਬ ਲੱਗੀ ਯਾਰ ਬਾਕੀ ਸਾਰਾ ਕੁਛ ਠੀਕ ਆ ਬੜਾ ਵਧੀਆ ਚੱਲਦਾ ਸਾਰਾ ਕੁਛ ਇੱਥੇ ਵਾਸ਼ਰੂਮ ਵਗੈਰਾ ਹੈ ਨਹੀਂ ਯਾਰ ਕਿਸੇ ਵੀ ਸਟੇਸ਼ਨ 'ਤੇ ਮੈਨੂੰ ਮਿਲਿਆ ਬੜਾ ਔਖਾ ਹੋ ਜਾਵੇ ਕਿਸੇ ਵਾਸ਼ਰੂਮ ਜਾਣਾ ਹੋ ਜਾਏ ਘੁੰਮਣ ਨੂੰ ਆਵੇ ਚਲੋ ਇੱਕ ਤਾਂ ਜਾ ਕੇ ਰੂਟ 'ਤੇ ਜਾਣਾ ਹੋਵੇ ਤਾਂ ਹੋਰ ਗੱਲ ਆ ਪਰ ਜੇ 90 ਰੂਟ 'ਤੇ ਮੈਂ ਹੁਣ ਸਾਰੇ ਸ਼ਹਿਰ 'ਚ ਗੇੜਾ ਦੇਣ 'ਤੇ ਆਇਆ ਹਾਂ ਮੈਨੂੰ ਤਾਂ ਸਾਨੂੰ ਵਾਸ਼ਰੂਮ ਨਹੀਂ ਲੱਗਿਆ ਕੋਈ ਪੈਸੇ ਦੇ ਕੇ ਵਾਲਾ ਹੀ ਹੋਵੇ ਚਲ ਇੱਥੇ ਰਿਵਿਊ ਵਗੈਰਾ ਜਾ ਕੇ ਹੋਰ ਸਾਰੇ ਸਾਊਥ ਮਾਰਕੀਟ ਮੈਂ ਦੇਖਿਆ ਪੈਸੇ ਦੇ ਕੇ ਤੁਸੀਂ ਇੱਧਰ ਜਾ ਸਕਦੇ ਸੋ ਹੁਣ ਮੈਂ ਮੈਪ ਜਿਹਾ ਲੱਭਿਆ ਉੱਥੋਂ ਮੈਪ ਦੇ ਗਈ ਫੋਟੋ ਆਹ ਥੱਲੇ ਪਤਾ ਨਹੀਂ ਕੀ ਸੀ ਲਾਪਾਸ ਤਾਂ ਦੇਖਦਾ ਲਿਖਿਆ ਹੋਇਆ ਉੱਥੋਂ ਦੇ ਦੋ ਤਿੰਨ ਬੰਦੇ ਜਿਹਨੇ ਇੱਕ ਤਾਂ ਅੱਧਾ ਅੱਧਾ ਵੱਡਿਆ ਇਕੱਠਿਆ ਜਿਹਾ ਸਿੱਟ ਪਿਆ ਆਹ ਲਿਖਿਆ ਲਾਪਾਸ ਸਮਥਿੰਗ ਸੋ ਹੁਣ ਬਲੂ ਜਾਊਗੀ ਅੱਗੇ ਇੱਕ ਸਟੇਸ਼ਨ 'ਤੇ ਅਤੇ ਉਦੋਂ ਬਾਅਦ ਮੈਨੂੰ ਲੱਗਦਾ ਫਿਰ ਮੇਰੇ ਜਿਹੜਾ ਜਿੱਥੋਂ ਮੈਂ ਚੜਿਆ ਸੀ ਉੱਧਰ ਨੂੰ ਜਾਊਗਾ ਰੂਟ ਦੇਖਦੇ ਹਾਂ ਕਿੱਧਰ ਜਾਂਦਾ ਹੈ ਮੈਂ ਤਾਂ ਉੱਧਰ ਸੀ ਹੋਰੇ ਪਾਸੇ ਸ਼ਹਿਰ ਦੇ ਤਾਂ ਸ਼ਹਿਰ ਦੇ ਕਿਤੇ ਹੋਰੇ ਪਾਸੇ ਜਾ ਮਾਰਿਆ ਉੱਧਰ ਨੂੰ ਵਾਪਸ ਕਿਵੇਂ ਜਾਊਗੀ ਇਹ ਨਹੀਂ ਮੈਨੂੰ ਪਤਾ ਸ਼ਾਇਦ ਇਹ ਨਾ ਹੋਵੇ ਵੀ ਦੂਜੇ ਪਾਸੇ ਨੂੰ ਜਾਂਦੀ ਹੋਵੇ ਉੱਧਰ ਨੂੰ ਆ ਦੇਖੀ ਜਾਊ ਜੇ ਜਾਂਦੀ ਫਿਰ ਮੁੜ ਕੇ ਇਸੇ ਜਾ ਜਾਂਗੇ ਨਹੀਂ ਨਿਕਲਾਂਗੇ ਬਾਹਰ ਦੇਖਦੇ ਕਿੱਥੇ ਤੱਕ ਲੈ ਕੇ ਜਾਂਦੀ ਮੈਨੂੰ ਇਸ ਤੋਂ ਬਾਅਦ ਫਿਰ ਮੇਰੀ ਜਿਹੜੀ ਗੇਟ 'ਚ ਪਾਇਆ ਆਇਆ ਸੀ ਉਹ ਪਰ ਇੱਥੇ ਸੰਧ ਪਿਆ ਸੀ ਉੱਥੇ ਚੜ੍ਹਨ ਨੂੰ ਮੇਰਾ ਤੋਂ ਵੀ ਸੀਨਰੀ ਜਿੱਥੇ ਤੁਹਾਨੂੰ ਵਧੀਆ ਦੇਖਦੀ ਹੈ ਦੇਖਦੇ ਇੱਥੇ ਕਿੱਥੇ ਤੋਂ ਪਹੁੰਚ ਸੀ ਮੈਂ ਸੋ ਦੋ ਢਾਈ ਘੰਟੇ ਚੱਲਣ ਤੋਂ ਬਾਅਦ ਜੀ ਮੈਂ ਇੱਕ ਸਟੇਸ਼ਨ 'ਤੇ ਆ ਕੇ ਪਹੁੰਚਿਆ ਉੱਪਰਲੇ ਪਾਸੇ ਨੂੰ ਮੀਰਾ ਡੋਰ ਕਹਿੰਦੇ ਹੁਣ ਇਹ ਤੋਂ ਬਾਅਦ ਮੇਰਾ ਸਿੱਧਾ ਜਿੱਥੇ ਮੈਂ ਚੜ੍ਹਿਆ ਸੀ ਉੱਧਰ ਨੂੰ ਜਾਣਾ ਐਨ ਪੂਰਾ ਪਹਾੜੀ ਦੇ ਉੱਪਰ ਆ ਕੇ ਮੀਰਾ ਡੋਰ ਤੋਂ ਮੈਂ ਸੀਨਰੀ ਦੇਖਣੀ ਸੋ ਇੱਥੋਂ ਤੁਸੀਂ ਸਾਰੀ ਸੀਨਰੀ ਦੇਖ ਸਕਦੇ ਹੋ ਇੱਥੇ ਅੰਦਰ ਰੈਸਟੋਰੈਂਟ ਬਣਿਆ ਹੋਇਆ ਚਿਕਨ ਦਾ ਨਾਲੇ ਕਫੇ ਬਣੀ ਹੋਈ ਹੈ ਉੱਥੇ ਬੜਾ ਵਧੀਆ ਤੁਸੀਂ ਚਾਹ ਪੀ ਸਕਦੇ ਹੋ ਉੱਥੇ ਚਲੋ ਮੈਂ ਹੁਣ ਲਾਸਟ ਸਟੇਸ਼ਨ 'ਤੇ ਚੱਲਿਆ ਜਿਹੜਾ ਮੇਰੇ ਵਾਪਸ ਜਾਣ ਨੂੰ ਫਿਰ ਮੈਂ ਮੀਰਾ ਡੋਰ ਵਾਲੇ ਸਟੇਸ਼ਨ 'ਤੇ ਦੇਖੋ ਕਿੰਨਾ ਵਧੀਆ ਨਜ਼ਾਰਾ ਇੱਥੇ ਬਹੁਤ ਵਧੀਆ ਸਾਰਾ ਲਾਪਾਸ ਦੇਖਦਾ ਸੋ ਇਹ ਟਿਕਟ ਤਾਂ ਮੈਨੂੰ ਹਿਸਾਬ ਕਿਤਾਬ ਜਿਹਾ ਨਹੀਂ ਆ ਇੱਥੇ ਆ ਕੇ ਮੇਰੀ ਟਿਕਟ ਮੁੱਕ ਗਈ ਉਹ ਕਹਿੰਦੇ ਨਵੀਂ ਲੈ ਫਿਰ ਮੈਂ ਹੁਣ ਤਿੰਨਾਂ ਉਹਨਾਂ ਦੀ ਲਈ ਚਲੋ ਤਾਂ ਪੈਂਦੀ ਤਾਂ ਕੁਛ ਸੈਂਟੇ ਨੇ ਉਹਦੀ ਲਈ ਕਿਉਂਕਿ ਮੇਰਾ ਜਿਹੜਾ ਗਾਹਾਂ ਦਾ ਸਟੇਸ਼ਨ ਆ ਮੈਨੂੰ ਸੀ ਵੀ ਉੱਥੇ ਤੱਕ ਜਾਊਗੀ ਸ਼ਾਇਦ ਟਾਈਮ ਹੋ ਗਿਆ ਹੋਵੇ ਵੀ ਅਤੇ ਦੇਖਦੇ ਹਾਂ ਤਾਂ ਫਿਰ ਥੋੜ੍ਹੀ ਜਿਹੀ ਸਰਚ ਕਰਦੇ ਹਾਂ ਸਮਝਦੇ ਹਾਂ ਵੀ ਕਿਵੇਂ ਹੈ ਸੋ ਹੁਣ ਇਹ ਜਿਹੜਾ ਸਟੇਸ਼ਨ ਜਿੱਥੋਂ ਮੈਂ ਚੜ੍ਹਿਆ ਸੀ ਜਿਹਦਾ ਨਾਂ ਸੀ ਮੁਰਿਲੋ ਨਾਂ ਸੀ ਮੇਰਾ ਖਿਆਲ ਅਤੇ ਉੱਥੇ ਜਾ ਕੇ ਉਤਰਨਾ ਅਤੇ ਉੱਥੋਂ ਫਿਰ ਜਾ ਤੁਰ ਕੇ ਹੋਟਲ 'ਤੇ ਜਾਊਂਗਾ ਠੀਕ ਹੈ ਇਹ ਹੈਗੀ ਇਹ ਸੀਗੀ ਅਮਰੇਲਾ ਲਾਈਨ ਅਮਰੇਲਾ ਇਹਦੇ ਤੋਂ ਆਇਆ ਸੀ ਮੈਂ ਤੁਹਾਨੂੰ ਜਿੱਥੋਂ ਮੇਰਾ ਡੋਰ ਜਾ ਜਿੱਥੇ ਸਾਰਾ ਦੇਖਦਾ ਸੀ ਤੁਹਾਡੇ ਪਾਸੇ ਠੀਕ ਹੈ ਇਹਦੇ 'ਤੇ ਆ ਕੇ ਹੁਣ ਚੱਲਿਆ ਮੈਂ ਵਾਪਸ ਜਿੱਦਣੋਂ ਮੇਰਾ ਹੋਟਲ ਆ ਉਸ ਪਾਸੇ ਤੋਂ ਪਰ ਮੈਨੂੰ ਟਿਕਟ ਨਹੀਂ ਪਈ ਮੈਨੂੰ ਸਮਝ ਨਹੀਂ ਪਈ ਕਿਉਂ ਠੀਕ ਹੈ ਉਹ ਕਹਿੰਦੇ ਨੇ ਤੇਰੀ ਟਿਕਟ ਐਕਸਪਾਇਰ ਹੋ ਗਈ ਪਤਾ ਨਹੀਂ ਤਾਂ ਮੈਂ ਉਹ ਵੀ ਪੀਣ ਨੂੰ ਇੰਨਾ ਟਾਈਮ ਲਾਤਾ ਤਾਂ ਐਕਸਪਾਇਰ ਹੋ ਗਈ ਮੇਰੇ ਨਾ 21 ਵਾਰੀ ਹੈ ਦੇਖਦੇ ਗੱਲ ਕਰਕੇ ਜਿਸ ਵਾਰੀ ਗੱਲ ਕਰੂੰ ਹਾਂ
ਸਟੇਸ਼ਨ ਦਾ ਨਾਂ ਤਾਂ ਪਤਾ ਨਹੀਂ, ਧੁੱਕਾ ਲਾਉਣਾ ਪਊਗਾ ਕਿੱਥੇ ਜਾਣਾ। ਸਵੇਰੇ ਵੀ ਇੱਥੋਂ ਹੀ ਸਟਾਰਟ ਕਰਿਆ ਸੀ, ਹੁਣ ਫਿਰ ਆ ਗਿਆ। ਉਹੀ ਹੈ ਮੈਂ ਦੱਸਿਆ ਸੀ, ਇਹ ਵਿੱਚ ਬਾਜ਼ਾਰ ਕਹਿੰਦੇ ਨੇ ਇਹਨੂੰ, ਵੀ ਜਾਦੂ ਟੂਣਿਆਂ ਦਾ ਬਾਜ਼ਾਰ। ਠੀਕ ਹੈ, ਸੋ ਇੱਥੇ ਦੋ ਚੀਜ਼ਾਂ, ਇੱਕ ਜਾਦੂ ਟੂਣਿਆਂ ਦੀਆਂ ਚੀਜ਼ਾਂ, ਬਾਕੀ ਨੋਰਮਲ ਹੈਂਡੀਕ੍ਰਾਫਟ ਲੋਕਾਂ ਦਾ ਜਿਹੜਾ ਬਣਾਇਆ ਹੋਇਆ ਉਹ, ਪਲੱਸ ਇੱਥੇ ਇੰਸਟਰੂਮੈਂਟ ਹੈ ਯਾਰ, ਆਹ ਜਿਹੜੇ ਹੈਗੇ ਮਿਊਜ਼ਿਕ ਇੰਸਟਰੂਮੈਂਟ ਪੁਰਾਣੇ ਤਰੀਕੇ ਨਾਲ, ਇਹ ਜਿਹੜੇ ਬਣਾਉਂਦੇ ਸੀ ਉਹ ਸਾਹਮਣੇ ਪਏ ਨੇ ਇਹੋ ਜਿਹੇ ਤਰੀਕੇ ਨਾਲ, ਉਹ ਸਾਰੇ ਇਹੀ ਬਣਾਉਂਦੇ ਨੇ ਇੱਥੇ, ਇੱਥੇ ਬਣਾ ਕੇ ਇੱਥੋਂ ਵੇਚਦੇ ਨੇ, ਜਾਂ ਪੂਰੋਂ ਤੋਂ ਬਣਾ ਕੇ, ਜਿਵੇਂ ਉਹ ਡਰੰਮ ਵਗੈਰਾ ਪਏ ਨੇ ਹੋਰ ਸਾਰੇ ਨੇ। ਅਤੇ ਇੱਧਰੋਂ ਆਉਂਦਾ ਸ਼ੁਰੂ ਹੁੰਦਾ, ਅਤੇ ਉਹ ਮੈਨੂੰ ਇੰਡੀਅਨ ਭਾਈ ਦੱਸਦੇ ਸੀ, ਉਹ ਕਹਿੰਦੇ ਯਾਰ ਬਹੁਤ ਜਾਦੂ ਟੂਣਿਆਂ ਦਾ ਕੰਮ ਕਰਦੇ ਨੇ, ਜਾਨਵਰਾਂ ਨੂੰ ਮਾਰ ਮੂਰ ਕੇ, ਉਹਨਾਂ ਦਾ ਖੱਲਾਂ ਖੁੱਲਾਂ ਦੇੜ ਕੇ, ਉਹਨਾਂ ਦਾ ਖੂਨ ਕੱਢ ਕੇ, ਪਤਾ ਨਹੀਂ ਕੀ ਕਰਦੇ ਨੇ। ਇਹਨਾਂ ਦੀਆਂ ਮਾਰਕੀਟਾਂ ਜਿਹੀਆਂ ਬਣੀਆਂ, ਇਹ ਸਾਰੀਆਂ ਹੈਂਡੀਕ੍ਰਾਫਟ ਦੀਆਂ ਆਹ, ਪਰ ਇਹਨਾਂ ਦੇ ਵਿੱਚ ਆ ਮਰੇ ਮੁਰੇ ਜੇ ਆ ਵੀ ਪਏ ਨੇ, ਆ ਦੇਖੋ ਆ ਜਾਦੂ ਦੇ ਆ ਸਾਰਾ ਸਮਾਨ, ਪਿੱਕ ਹੋਰ ਪਤਾ ਨਹੀਂ ਕੀ ਕੁਛ, ਦਮ ਕਰੋ ਇਹਨਾਂ ਦੀਆਂ ਦਵਾਈਆਂ ਦਵਾਈਆਂ ਬਣਾ ਪਏ ਸਾਰਾ ਕੁਛ, ਦੇਖੋ ਠੀਕ ਆ ਨਾ। ਸਭ ਤੋਂ ਵੱਡੀ ਗੱਲ ਆ ਯਾਰ, ਲਾਪਾਤ ਦੀਆਂ ਚੜ੍ਹਾਈਆਂ ਤਰਾਈਆਂ ਬਹੁਤ, ਕਿੰਨੇ ਚੜ੍ਹ ਕੇ ਆਇਆ ਹਜੇ, ਕਿੰਨੇ ਜਾਣਾ ਹੋਰ ਚੜ੍ਹਾਈਆਂ ਤਰਾਈਆਂ, ਕੋਈ ਮੇਰਾ ਹੋਰ ਉੱਥੇ ਹੁਣ ਜਾਣਨਾ ਨਹੀਂ ਬਹੁਤਾ, ਪਰ ਬਹੁਤ ਚੜ੍ਹਾਈਆਂ ਤਰਾਈਆਂ ਬਹੁਤ।